सत श्री अकाल डेली पोस्ट पंजाबी देख रहे हो तुसीं। मैं हाँ सिमरनजोत सिंह मक्कड़, मेरे नाल मेरी सहयोगी सुमन जेतली। वड्डा अपडेट लैके हाजिर हाँ। देश दे विच लॉकडाउन वधा दिता गया, 4 तरीक तो 2 हफ्ते का लॉकडाउन होर वधा दिता गया। 17 तरीक तक हुण देश दे विच लॉकडाउन रहेगा, पर लॉकडाउन वधाने दे नाल नाल केंद्र सरकार ने कुछ राहत भी लोगों नूं दित्ती है। प्रधानमंत्री मोदी दा उह भाषण याद करो जो पिछली बार वह लॉकडाउन अनाउंस करन वास्ते आए सी। सुमन उन्होंने कहा सीगा कि जेकर तुसी आपो अपने ज़िलों का ध्यान रखोगे, केसिस नहीं आउणगे तो कुछ राहत दिती जाऊगी जी। तो दर्शकों के नाल असी राहत सांझी करते हैं, पर पहला दसदे हैं कि देश के हरेक ज़िले में 3 हिस्सों के जिहड़ा वंडिया गया सी, रैड जोन, ओरेंज जोन ते ग्रीन जोन। तो जोन वाइज राहत दिती गई है, हालांकि रैड जोन दे विच किसी तरह की कोई राहत नहीं दिती गई है। ग्रीन जोन दे विच कुछ राहत दिती गई है, पर ओवरऑल पिक्चर की पहला गल कर लीए। एयरलाइनस जेडे एयरपोर्ट्स ने, एयर सेवा कंप्लीटली बंद रहेगी मुल्क दे विच, एयर सेवा नू चालू नहीं किया गया। रेल गड्डियां कंप्लीटली बंद रहनगियां, रेल गड्डियां नू चालू नहीं किया गया। तो यह असी मोटे मोटे तौर दे उत्ते दस रहे हैं, फिर तुहानू जोन वाइज भी दसदे हैं कि की फैसले लए गए ने। एयर फैसिलिटी जिहड़ी है वह एयरलाइन एयरपोर्ट्स जिहड़े ने बंद ने सुमन, इहदे नाल ही रेल फैसिलिटी है जिहड़ी, रेल सेवा जिहड़ी है, रेल बिल्कुल पूर्ण तौर पर बंद रहेगी। देश के विच मैट्रो बंद रहनगियां, मुंबई होवे, कोलकाता होवे, दिल्ली होवे, जिथे जिथे भी देश के विच मैट्रो है वह मैट्रोज बंद रहनगियां। इंटर स्टेट आवाजाई जिहड़ी है बंद रहेगी, किसी एक स्टेट तो दूजी स्टेट तक कोई बसा या होर ट्रांसपोर्टेशन जिहड़ा वह आवाजाई बंद है, कंप्लीट तौर पर बंद है। जिम, मॉल्स, स्कूल्स, कॉलेज, सिनेमा हॉल, होटल्स, ये देश के पूर्ण तौर पर बंद ने। 17 तरीक तक देश के जिम, मॉल, स्कूल, कॉलेज, सिनेमा, होटल, ये सब कुछ बंद है। तो मैं चाहना सुमन एक बार तुसी दर्शकों के नाल जोन वाइज डिटेल सांझी करो कि किस जोन दे विच की बंद रहेगा ते की खुला रहेगा। 3 जोन दे विच बिल्कुल सिमरनजोत बिल्कुल ठीक किया मेरे सहयोगी ने कि 3 जोन दे विच देश दे जिलियां नूं वंडिया गया, जिलियां दे विच जिलियां दे हिसाब दे नाल, जिलियां दे विच आने वाले मामलियां दे हिसाब दे नाल तीन जोन ने, रेड, ओरेंज ते ग्रीन। रेड जोन यानी ओ जोन जिस दे विच ओ जिले आउंदे ने जिथे करोना वायरस दे मामले लगातार तेजी दे नाल वध रहे ने, उस नूं रेड जोन दे अंडर लिआंदा गया। ओरेंज जोन जिथे मामले ने पर तेजी दे नाल नहीं वध रहे, कुछ मामले पर ने, उहनां नूं ओरेंज जोन। ते ग्रीन जोन ओ जोन ने जिथे करोना वायरस नूं लै के हालात ठीक ने, यानी मामले नहीं सामने आ रहे। तां पहली गल, सब तों पहला गल करांगे रेड जोन दी, ओ जोन जिसनूं सब तों खतरे वाला जोन भी किया गया सिमरनजोत, बहुत सारे जिले आउंदे ने रेड जोन दे अंडर। तां चाहे 4 मई तो लॉकडाउन पार्ट 3 दी शुरुआत होण जा रही है, 2 हफ्ते दे लई लॉकडाउन वधा दित्ता गया, लॉकडाउन हुण 17 मई तक रहेगा, पर जिहड़े जिले रेड जोन दे अंडर आउंदे ने उत्थे दुकानां बंद रहणगियां, नाई दियां दुकानां बंद रहणगियां, सैलूनस बंद रहणगे, रेल ट्रैवल मैट्रो यानी कि जो रेल गड्डी दे जो यातायात दा साधन है, रेल गड्डियां बंद रहणगियां। कोई स्कूल, कोई कॉलेज, कोई यूनिवर्सिटी, कोई आईएलटीएस सेंटर, कोई ट्यूशन सेंटर नहीं खुलेगा, ये सब भी बंद रहेगा। इस तो बाद गल करांगे ओरेंज जोन दी। मोटे तौर ते देखिए तां रेड जोन दे विच कोई राहत नहीं दित्ती गई है, रेड जोन उसे तरह चाहिदी भी नहीं है मैनूं लॉक, बिल्कुल बिल्कुल रेड जोन दे विच किसे तरह दी राहत नहीं। सिर्फ खास तौर ते ये आया कि मीडिया कर्मियों नूं रेड जोन दे विच मूव करन दी इजाजत दित्ती गई है, सिर्फ मीडिया नूं रेड जोन दे विच एक थान तो दूजी थान ते जाण दी, मूव करन दी इजाजत दित्ती गई है। अदरवाइज रेड जोन दे विच कोई राहत नहीं है, सलूनस, स्पा, स्कूल्स, एजुकेशन अदारे, कुछ भी रेड जोन दे विच नहीं चलूगा। ओरेंज जोन दे की हालात ने, किस तरह दी राहत है सुमन? सिमरनजोत ओरेंज जोन दे विच ना ही बसेस चलूगियां, बसेस नहीं चलणगियां, पर कैब्स चल सकदियां ने सिमरनजोत। कैब दे विच केवल एक पैसेंजर, यानी कि जेकर तुसी कैब यूज कर रहे हो तो केवल एक पैसेंजर उस कैब नु यूज कर सकता है, एक व्यक्ति मतलब एक शख्स जेड़ा कैब नु चला रहा है, जेड़ा कैब दा ड्राइवर है, ते एक सवारी, पंजाबी च कहिए तो एक सवारी कैब वाला बंदा ओरेंज जोन दे विच ओ एक थान तो दूजे थान ते ले जा सकदा है। पर ये है कि जे तुसी किते फसे हो ते अपने घर च जाना चाहंदे हो जां कोई बहुत जरूरी जाना है किते, तां ही चल सकदी है, अदरवाइज आम मूवमेंट वास्ते ये नहीं चालू कीती गई। पर सिमरनजोत आम मूवमेंट भी किथे करनगे लोग, सारा कुछ बंद होएगा ते जाना भी किथे, जाहिर सी गल है कि जरूरी काम ते। पर तुहानू एक बार फिर तो दस दिंदे आ, सिमरनजोत ने भी दस्सिया है कि कैब ड्राइवर जिहड़ा है उस तो इलावा केवल एक व्यक्ति, एक सवारी ही उस कैब दे विच बैठ सकदी है। ओरेंज जोन की गल कर रहे हैं। उस तो बाद इंडस्ट्री, सिमरनजोत
ਇੰਡਸਟਰੀ ਓਪਨ ਰਹੇਗੀ ਪਰ ਪਹਿਲਾਂ ਵੀ ਇਹ ਅਪਡੇਟ ਹੈ ਕਿ ਸਿਮਰਨਜੋਤ ਦੇ 50% ਸਟਾਫ ਤੇ ਬਾਕੀ ਦੀਆਂ ਹਦਾਇਤਾਂ ਦੇ ਨਾਲ ਓਪਨ ਰਹੇਗੀ ਬਿਲਕੁਲ ਇੰਡਸਟਰੀ ਓਪਨ ਰਹਿੰਦੀਆਂ ਹਾਲਾਂਕਿ ਜਿਹੜੀਆਂ ਪੂਰਨ ਹਦਾਇਤਾਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਜਿਹੜੇ ਇਲਾਕੇ ਸੰਬੰਧਿਤ ਇਲਾਕੇ ਦੇ ਡੀਸੀ ਸਾਹਿਬਾਨ ਹੁੰਦੇ ਨੇ ਉਹ ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਦੀ ਕਰਦੇ ਆ ਲੇਕਿਨ ਅਸੀਂ ਮੋਟੀ ਪਿਕਚਰ ਜਿਹੜੀ ਦਰਸ਼ਕਾਂ ਨੂੰ ਇਹ ਦੱਸ ਰਹੇ ਹਾਂ ਸਾਡੇ ਦੇਖਣ ਵਾਲਿਆਂ ਨੂੰ ਇਹ ਦੱਸ ਰਹੇ ਹਾਂ ਕਿ ਔਰੇਂਜ ਜ਼ੋਨ ਦੀ ਅਸੀਂ ਗੱਲ ਕਰ ਰਹੇ ਹਾਂ ਜਿਵੇਂ ਸੁਮਨ ਨੇ ਦੱਸਿਆ ਕਿ ਬੱਸਾਂ ਬੰਦ ਰਹਿਣਗੀਆਂ ਔਰੇਂਜ ਜ਼ੋਨ 'ਚ ਪਰ ਕੈਬ ਚੱਲ ਸਕੂਗੀ ਕੈਬ ਇੱਕੋ ਸਵਾਰੀ ਲੈ ਕੇ ਚੱਲ ਸਕੂਗੀ ਇੰਡਸਟਰੀ ਚਾਲੂ ਰਹੂਗੀ ਇੰਡਸਟਰੀ ਚਾਲੂ ਰਹੇਗੀ ਉਸਦੇ ਨਾਲ ਹੀ ਕੰਪਲੈਕਸ ਵੀ ਚਾਲੂ ਰਹੇਗਾ ਬਹੁਤ ਸਾਰੇ ਮਾਰਕੀਟ ਕੰਪਲੈਕਸ ਨੇ ਜਾਂ ਬਹੁਤ ਜਿਹੜੇ ਕੰਪਲੈਕਸਸ ਹੁੰਦੇ ਨੇ ਉਹਨਾਂ ਨੂੰ ਔਰੇਂਜ ਜ਼ੋਨ ਦੇ ਵਿੱਚ ਹੁਣ ਚਾਲੂ ਰਹਿਣ ਦੀ ਉਹ ਓਪਨ ਕਰਨ ਦੀ 4 ਤਰੀਕ ਤੋਂ ਇਹ ਇਜਾਜ਼ਤ ਦੇਸ਼ ਦੇ ਵਿੱਚ ਦੇ ਦਿੱਤੀ ਗਈ ਹੈ ਗ੍ਰੀਨ ਜ਼ੋਨ ਦੇ ਕੈਸੇ ਹਾਲਾਤ ਨੇ ਜੀ ਸਿਮਰਨਜੋਤ ਗ੍ਰੀਨ ਜ਼ੋਨ ਦੇ ਵਿੱਚ ਬੱਸਿਸ ਚੱਲਣਗੀਆਂ ਪਰ 50% ਬੱਸਿਸ ਜਿਹੜੀਆਂ ਨੇ ਚੱਲ ਸਕਦੀਆਂ ਨੇ ਇਸ ਦੇ ਨਾਲ ਹੀ ਜਿਹੜੀਆਂ ਸਵਾਰੀਆਂ ਬਿਠਾਈਆਂ ਜਾਣਗੀਆਂ ਸੋਸ਼ਲ ਡਿਸਟੈਂਸਿੰਗ ਦਾ ਧਿਆਨ ਰੱਖਦੇ ਹੋਏ ਉਹਨਾਂ ਬੱਸਿਸ ਨੂੰ ਮੂਵ ਕੀਤਾ ਜਾਏਗਾ ਬਕਾਇਦਾ ਜਿਹੜੇ ਬੱਸ ਡਰਾਈਵਰ ਨੇ ਮੈਨੂੰ ਲੱਗਦਾ ਉਹਨਾਂ ਦੇ ਟੈਸਟ ਲਾਜ਼ਮੀ ਹੋਣਗੇ ਉਹਨਾਂ ਦੇ ਟੈਸਟ ਹੋਣ ਤੋਂ ਬਾਅਦ ਹੀ ਕੋਈ ਵੀ ਬੱਸ ਡਰਾਈਵਰ ਜਿਹੜਾ ਆਪਣੀ ਬੱਸ ਨੂੰ ਮੂਵ ਕਰ ਸਕੇਗਾ ਜਿੰਨੀਆਂ ਵੀ ਇਕਨੋਮਿਕ ਐਕਟੀਵਿਟੀਜ਼ ਨੇ ਸਿਮਰਨਜੋਤ ਉਹ ਜ਼ਰੂਰ ਹੋਣਗੀਆਂ 4 ਤਰੀਕ ਤੋਂ ਪਰ ਉੱਥੇ ਜਿੱਥੇ ਜਿਹੜੇ ਜ਼ਿਲ੍ਹੇ ਗ੍ਰੀਨ ਜ਼ੋਨ ਦੇ ਅੰਡਰ ਆਉਂਦੇ ਨੇ ਬਿਲਕੁਲ ਇਹ ਦੱਸ ਦਈਏ ਕਿ ਗ੍ਰੀਨ ਜ਼ੋਨ ਦੇ ਵਿੱਚ ਬੱਸਾਂ ਚੱਲਣ ਦੀ ਇਜਾਜ਼ਤ ਦਿੱਤੀ ਗਈ ਹੈ ਬੱਸਾਂ ਆਪਦੀ 50% ਕਪੈਸਿਟੀ ਦੇ ਹਿਸਾਬ ਤੇ ਚੱਲ ਸਕਦੀਆਂ ਮਿਸਾਲ ਦੇ ਤੌਰ ਤੇ ਗ੍ਰੀਨ ਜ਼ੋਨ ਦਾ ਜ਼ਿਲ੍ਹੇ ਦੇ ਵਿੱਚ ਜੇ ਕੋਈ ਮਿੰਨੀ ਬੱਸ ਹੈ ਜਿਹਦੇ 36 ਬੰਦੇ ਬਹਿੰਦੇ ਸੀ ਤਾਂ 18 ਬੰਦੇ ਹੀ ਬਹਿ ਸਕਣਗੇ ਔਰ ਉਹ ਸੋਸ਼ਲ ਡਿਸਟੈਂਸਿੰਗ ਦਾ ਖਿਆਲ ਰੱਖ ਕੇ ਬਹਿ ਸਕਣਗੇ ਇਹਦੇ ਨਾਲ ਹੀ ਬੱਸਾਂ ਦੇ ਡਿਪੂਆਂ ਤੇ ਵੀ 50% ਕਰਮਚਾਰੀ ਕੰਮ ਕਰ ਸਕਣਗੇ ਪੂਰੀ ਕਪੈਸਿਟੀ ਦੇ ਵਿੱਚ ਕਰਮਚਾਰੀ ਡਿਪੂਆਂ ਤੇ ਵੀ ਨਹੀਂ ਆਉਣਗੇ ਸੋ ਇਹ ਬਹੁਤ ਇੰਪੋਰਟੈਂਟ ਹੈ ਕਿ ਔਰੇਂਜ ਜ਼ੋਨਾਂ ਦੇ ਵਿੱਚ ਬੱਸਾਂ ਚੱਲਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ ਔਰੇਂਜ ਜ਼ੋਨ ਦੇ ਵਿੱਚ ਕਾਰੋਬਾਰ ਦੀ ਇੰਡਸਟਰੀ ਦੀ ਜਿਹੜੀ ਹੈ ਇਜਾਜ਼ਤ ਤੇ ਦਿੱਤੀ ਗਈ ਹੈ ਪਰ ਇਹਦੇ ਨਾਲ 50% ਕਪੈਸਿਟੀ ਦੇ ਵਿੱਚ ਹੀ ਕੰਮ ਕੀਤਾ ਜਾ ਸਕੂਗਾ ਔਰ ਗ੍ਰੀਨ ਜ਼ੋਨ ਦੇ ਤੁਹਾਨੂੰ ਅਪਡੇਟਸ ਦੇ ਦਿੰਦੇ ਹਾਂ ਬਿਲਕੁਲ ਇਹ ਗ੍ਰੀਨ ਜ਼ੋਨ ਦੇ ਅਪਡੇਟਸ ਸਿਮਰਨਜੋਤ 50% ਜਿਹੜੀ ਬੱਸਾਂ ਚੱਲਣ ਦੀ ਜਿਹੜਾ ਅਪਡੇਟ ਸੀ ਗ੍ਰੀਨ ਜ਼ੋਨ ਦਾ ਇਕਨੋਮਿਕ ਐਕਟੀਵਿਟੀਜ਼ ਚਾਲੂ ਰਹਿਣਗੀ ਮਾਫ ਕਰਨਾ ਇਹ ਗ੍ਰੀਨ ਜ਼ੋਨ ਦਾ ਅਪਡੇਟ ਹੈ ਕਿ ਬੱਸਾਂ ਜਿਹੜੀਆਂ ਨੇ ਬੱਸਸ ਜਿਹੜੀਆਂ ਨੇ ਮਾਫ ਕਰਨਾ ਕਿਉਂਕਿ ਔਰੇਂਜ ਜ਼ੋਨ ਦੇ ਵਿੱਚ ਬੱਸਾਂ ਨਹੀਂ ਚੱਲਣਗੀਆਂ ਸਿਰਫ ਕੈਬ ਚੱਲ ਸਕਦੀਆਂ ਗ੍ਰੀਨ ਜ਼ੋਨ ਦੇ ਵਿੱਚ ਬੱਸਸ ਚੱਲ ਰਹੀਆਂ ਨੇ ਔਰ ਬੱਸਸ ਜਿਹੜੀਆਂ ਨੇ 50% ਕਪੈਸਿਟੀ ਤੋਂ ਚੱਲਣਗੀਆਂ ਗ੍ਰੀਨ ਜ਼ੋਨ ਦੇ ਵਿੱਚ ਬਾਕੀ ਇਕਨੋਮਿਕ ਐਕਟੀਵਿਟੀਜ਼ ਜੋ ਹੋ ਰਹੀਆਂ ਨੇ ਤੁਹਾਨੂੰ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ ਤੁਸੀਂ ਆਪੋ ਆਪਣੇ ਜ਼ਿਲ੍ਹੇ ਦੇ ਡੀਸੀ ਦੇ ਆਰਡਰਸ ਦੀ ਵੇਟ ਕਰੋ ਕਿਉਂਕਿ ਕੇਂਦਰ ਸਰਕਾਰ ਨੇ ਗ੍ਰੀਨ ਜ਼ੋਨ ਦੇ ਵਿੱਚ ਇਹ ਇਜਾਜ਼ਤ ਦੇ ਦਿੱਤੀ ਹੈ ਕਿ ਇਕਨੋਮਿਕ ਐਕਟੀਵਿਟੀਜ਼ ਚੱਲਦੀਆਂ ਕੀਤੀਆਂ ਜਾਣ ਇਕਨੋਮਿਕ ਐਕਟੀਵਿਟੀਜ਼ ਨੂੰ ਚਾਲੂ ਕਰ ਦਿੱਤਾ ਜਾਵੇ ਇਹਦੇ ਨਾਲ ਹੀ ਜਿਹੜੀਆਂ ਬੱਸਸ ਨੇ 50% ਕਪੈਸਿਟੀ ਦੇ ਨਾਲ ਚੱਲ ਸਕਦੀਆਂ ਔਰ ਜਿਹੜੇ ਡਿਪੂ ਨੇ ਬੱਸਾਂ ਦੇ ਉੱਥੇ ਵੀ 50% ਕਪੈਸਿਟੀ ਦੇ ਨਾਲ ਕਰਮਚਾਰੀ ਜਿਹੜੇ ਹੈ ਕੰਮ ਕਰ ਸਕਦੇ ਹੈ ਇਸ ਤੋਂ ਇਲਾਵਾ ਮੀਡੀਆ ਕਰਮੀਆਂ ਨੂੰ ਇਜਾਜ਼ਤ ਦਿੱਤੀ ਗਈ ਹੈ ਕਿ ਉਹ ਰੈੱਡ ਜ਼ੋਨ ਦੇ ਵਿੱਚ ਉਸੇ ਤਰ੍ਹਾਂ ਨਿਰੰਤਰ ਆਪਣਾ ਕੰਮ ਕਰ ਸਕਦੇ ਆ ਚਾਹੇ ਉਹ ਪ੍ਰਿੰਟ ਮੀਡੀਆ ਦੇ ਨਾਲ ਜੁੜੇ ਹੋਏ ਮੀਡੀਆ ਕਰਮੀ ਹੋਣ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜੁੜੇ ਹੋਏ ਕਰਮਚਾਰੀ ਹੋਣ ਇਹ ਵੀ ਦੱਸਦੀ ਹੈ ਕਿ ਰੇਲ ਏਅਰ ਔਰ ਮੈਟਰੋ ਸੇਵਾ ਪੂਰਨ ਤੌਰ ਦੇ ਉੱਤੇ ਬੰਦ ਰਹੂਗੀ ਇਸ ਦੇ ਨਾਲ ਹੀ ਸਕੂਲਜ਼ ਐਜੂਕੇਸ਼ਨ ਅਦਾਰੇ ਸਲੂਨ ਸਪਾ ਇਹ ਸਾਰਾ ਕੁਛ ਬੰਦ ਰਹੂਗਾ ਇਹ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਹੈ ਜਿਮ ਵੀ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਹੈ ਸਿਨੇਮਾ ਹਾਲ ਵੀ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਨਾ ਔਰੇਂਜ ਨਾ ਗ੍ਰੀਨ ਜ਼ੋਨ ਦੇ ਵਿੱਚ ਇਹ ਕੋਈ ਵੀ ਚੀਜ਼ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤੇ ਇਸ ਦੇ ਨਾਲ ਹੀ ਰੈੱਡ ਜ਼ੋਨ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਸਿਮਰਨਜੋਤ ਜੋ ਨਵੇਂ ਸਾਡੇ ਨਾਲ ਦਰਸ਼ਕ ਜੁੜੇ ਨੇ ਕਿ ਰੈੱਡ ਜ਼ੋਨ ਦੇ ਵਿੱਚ ਜੇ ਅਸੀਂ ਸ਼ਾਰਟ ਦੇ ਵਿੱਚ ਦੱਸੀਏ ਤਾਂ ਕਿਸੇ ਤਰ੍ਹਾਂ ਦੀ ਵੀ ਢਿੱਲ ਨਹੀਂ ਦਿੱਤੀ ਗਈ ਕੁਝ ਵੀ ਖੋਲ੍ਹਣ ਦੀ ਇਜਾਜ਼ਤ ਨਹੀਂ ਹੈ ਰੈੱਡ ਜ਼ੋਨ ਦੇ ਵਿੱਚ ਜਿਸ ਤਰ੍ਹਾਂ ਚੱਲ ਰਿਹਾ ਉਸੇ ਤਰ੍ਹਾਂ ਚੱਲੇਗਾ ਨਾ ਨਾ ਹੀ ਦੀਆਂ ਦੁਕਾਨਾਂ ਖੁੱਲ੍ਹਣਗੀਆਂ ਨਾ ਸੈਲੋਨ ਖੁੱਲ੍ਹਣਗੇ ਕੋਈ ਦੁਕਾਨਾਂ ਨਹੀਂ ਖੁੱਲ੍ਹਣਗੀਆਂ ਰੇਲਵੇ ਦੀ ਜਿਹੜੀ ਸਰਵਿਸ ਹੈ ਬੰਦ ਰਹੇਗੀ ਰੇਲ ਗੱਡੀਆਂ ਨਹੀਂ ਚੱਲਣਗੀਆਂ ਬੱਸਿਸ ਨਹੀਂ ਚੱਲਣਗੀਆਂ ਇਸ ਦੇ ਨਾਲ ਹੀ ਜਿਹੜੇ ਸਿੱਖਿਆ ਦੇ ਅਦਾਰੇ ਨੇ ਚਾਹੇ ਉਹ ਸਕੂਲ ਹੋਣ ਚਾਹੇ ਉਹ ਕਾਲਜਿਸ ਹੋਣ ਚਾਹੇ ਉਹ ਯੂਨੀਵਰਸਿਟੀਜ਼ ਹੋਣ ਚਾਹੇ ਉਹ ਪ੍ਰਾਈਵੇਟ ਟਿਊਸ਼ਨ ਸੈਂਟਰਸ ਹੋਣ ਜਾਂ ਆਈ ਸੈਂਟਰ ਹੋਣ ਇਹ ਨਾ ਹੀ ਇਹ ਚੀਜ਼ ਦਾ ਰੈੱਡ ਨਾ ਹੀ ਔਰੇਂਜ ਨਾ ਹੀ ਗ੍ਰੀਨ ਜ਼ੋਨ ਦੇ ਵਿੱਚ ਚਾਲੂ ਰਹਿਣਗੀਆਂ ਇਸ ਦੇ ਨਾਲ ਹੀ ਸਾਰੇ ਧਾਰਮਿਕ ਅਦਾਰੇ ਵੀ ਬੰਦ ਰਹਿਣਗੇ ਕਿਸੇ ਵੀ ਤਰ੍ਹਾਂ ਦਾ ਕੋਈ ਧਾਰਮਿਕ ਅਦਾਰਾ ਚਾਹੇ ਉਹ ਮੰਦਿਰ ਹੈ ਗੁਰਦੁਆਰਾ ਹੈ ਗਿਰਜਾ ਘਰ ਹੈ ਮਸਜਿਦ ਹੈ ਉਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਸਾਰੇ ਧਾਰਮਿਕ ਅਦਾਰੇ ਤਿੰਨਾਂ ਜ਼ੋਨਸ ਦੇ ਵਿੱਚ ਬੰਦ ਰਹਿਣਗੇ ਸਾਰੇ ਧਾਰਮਿਕ ਅਦਾਰਿਆਂ ਨੂੰ ਬੰਦ ਕਰਨ ਦੇ ਹੁਕਮ ਨੇ ਕੋਈ ਵੀ ਧਾਰਮਿਕ ਅਦਾਰਾ ਅਗਲੇ ਹੁਕਮਾਂ ਤੱਕ 17 ਤਰੀਕ ਤੱਕ ਤਾਂ ਫਿਲਹਾਲ ਨਹੀਂ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ ਸਾਰੇ ਧਾਰਮਿਕ ਅਦਾਰੇ ਬੰਦ ਰਹਿਣਗੇ ਔਰੇਂਜ ਜ਼ੋਨ ਦੀ ਗੱਲ ਕਰਦੇ ਹਾਂ ਸਿਮਰਨਜੋਤ ਔਰੇਂਜ ਜ਼ੋਨ ਦੇ ਵਿੱਚ ਕੈਬ ਜ਼ਰੂਰ ਚੱਲ ਰਹੀਆਂ ਨੇ ਬੱਸਿਸ ਨਹੀਂ ਚੱਲਣਗੀਆਂ ਪਰ ਔਰੇਂਜ ਜ਼ੋਨ ਦੇ ਵਿੱਚ ਜਿਹੜਾ ਵੀ ਵਿਅਕਤੀ ਕੈਬ ਦੀ ਸਰਵਿਸ ਜਿਹੜਾ ਲੈ ਰਿਹਾ ਕੈਬ ਯੂਜ਼ ਕਰ ਰਿਹਾ ਜ਼ਰੂਰੀ ਕੰਮ ਹੈ ਜੇਕਰ ਤੁਸੀਂ ਤਾਂ ਹੀ ਜਾ ਸਕਦੇ ਹੋ ਜਿਸ ਤਰ੍ਹਾਂ ਸਿਮਰਨਜੋਤ ਹਸਪਤਾਲ ਜਾਣਾ ਹੈ ਜਾਂ ਹੋਰ ਕੋਈ ਸਮਾਨ ਲੈਣ ਜਾਣਾ ਜ਼ਰੂਰੀ ਜਿਹੜੀ ਬੇਸਿਕ ਨੈਸੈਸਿਟੀਜ਼ ਨੇ ਉਹਨਾਂ ਦੇ ਰਿਗਾਰਡਿੰਗ ਜੇ ਤੁਸੀਂ ਜਾ ਰਹੇ ਹੋ
कैब यूज कर रहे हो तो केवल एक सवारी जिहड़ी है उस कैब नू यूज कर सकती है, केवल उस कैब दे विच ड्राइवर तो अलावा इको व्यक्ति बैठा होना चाहिए, दो व्यक्ति या उस तो वध व्यक्तियों नू बैठन दी इजाजत नहीं दिती जाएगी। एक सुमन ने भी अपडेट है कि मोटरसाइकिल दे उत्ते जां दो पहिया वाहन दे उत्ते हो तुसी, चाहे वह स्कूटी है मोटरसाइकिल है, ओदे ते इको ही व्यक्ति बैठ सकदा है। ऑरेंज और ग्रीन जोन दे विच जिहड़ी है इजाजत दिती है और दो बंदे बैठे अलाउड नहीं है, सो एक ही बंदा है जिहड़ा ओहदे उत्ते बैठ सकदा है। जी बिल्कुल, इंडस्ट्री ते कॉम्प्लेक्स जेड़े ने चालू रहने की जरूर ऑरेंज जोन दे विच खबर आई है, पर पूर्ण तौर ते इन्हां नू इन्हां हिदायतां दे नाल खोलिया जाएगा, केड़ी-केड़ियां जेड़ियां शर्तां रखियां जाणगियां इस दी सूचना तुहानू तुहाडे जिले दे डीसीज देणगे। ते ग्रीन जोन दे विच इकनोमिक एक्टिविटीज चालू रहणगियां, बसेस जेड़ियां ने 50% बसेस चलणगियां, पूर्ण तौर ते जानकारी हर जिले दे डीसी जेड़े ने ते तुसीं उस जानकारी दी उडीक करो, उन्हां हिदायतां दी उडीक करो। ਇਹ ਜੋ ਕੁਝ ਮੋਟੀ ਮੋਟੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਰੈੱਡ ਗ੍ਰੀਨ ਅਤੇ ਔਰੇਂਜ ਜ਼ੋਨ ਦੇ ਅੰਡਰ ਓਪਨ ਰਹਿਣਗੀਆਂ, ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਪੂਰਨ ਤੌਰ 'ਤੇ ਜਿਵੇਂ ਇੰਡਸਟਰੀ ਦੀ ਗੱਲ ਕੀਤੀ ਹੈ ਜਾਂ ਔਰੇਂਜ ਜ਼ੋਨ ਦੇ ਅੰਡਰ ਆਉਣ ਵਾਲੇ ਕੰਪਲੈਕਸਿਸ ਦੀ ਗੱਲ ਕੀਤੀ ਹੈ, ਇਹਨਾਂ ਹਿਦਾਇਤਾਂ ਨੂੰ ਤੁਹਾਡੇ ਜ਼ਿਲ੍ਹੇ ਦੇ ਡੀਸੀ ਸਾਂਝਾ ਕਰਨਗੇ। ਫਿਲਹਾਲ ਇਸ ਖਬਰ ਦੇ ਉੱਤੇ ਇੰਨਾ ਹੀ, ਅਸੀਂ ਲਗਾਤਾਰ ਤੁਹਾਡੇ ਤੱਕ ਇਹ ਇਨਫੋਰਮੇਸ਼ਨ ਲੈ ਕੇ ਆਉਂਦੇ ਆ ਰਹੇ ਹਾਂ ਔਰ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਪਰ ਤੁਹਾਨੂੰ ਮੋਟੇ ਤੌਰ 'ਤੇ ਜਾਂਦੇ ਜਾਂਦੇ ਦੱਸ ਦਈਏ ਕਿ ਰੇਲ ਸੇਵਾ ਹਵਾਈ ਸੇਵਾ ਇਹ ਪੂਰਨ ਤੌਰ 'ਤੇ ਬੰਦ ਹੈ। ਮਾਫ਼ ਕਰਨਾ, ਤਿੰਨ ਜ਼ੋਨਾਂ ਦੇ ਵਿੱਚ ਦੇਸ਼ ਨੂੰ ਵੰਡਿਆ ਸੀਗਾ, ਰੈੱਡ ਜ਼ੋਨ ਦੇ ਵਿੱਚ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਦਿੱਤੀ ਗਈ, ਔਰੇਂਜ ਜ਼ੋਨ ਦੇ ਵਿੱਚ ਕੈਬ ਚੱਲ ਸਕੂਗੀ, ਬੱਸਾਂ ਨਹੀਂ ਚੱਲ ਸਕਦੀਆਂ, ਗ੍ਰੀਨ ਜ਼ੋਨ ਦੇ ਵਿੱਚ ਬੱਸਾਂ ਚੱਲ ਸਕਣਗੀਆਂ 50% ਕਪੈਸਿਟੀ ਦੇ ਨਾਲ ਚੱਲ ਸਕਣਗੀਆਂ, ਬੱਸ ਡਿਪੂ 50% ਕਪੈਸਿਟੀ ਦੇ ਨਾਲ ਚੱਲਣਗੇ, ਜਿਮ ਸਕੂਲ ਐਜੂਕੇਸ਼ਨਲ ਅਦਾਰੇ ਸਪਾ ਨਾਈ ਦੀਆਂ ਦੁਕਾਨਾਂ ਇਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ, ਨਹੀਂ ਖੋਲ੍ਹੀਆਂ ਜਾ ਸਕਣਗੀਆਂ। ਇਹਦੇ ਨਾਲ ਹੀ ਬਾਕੀ ਵਿੱਦਿਅਕ ਅਦਾਰੇ ਜੋ ਕਿਸੇ ਵੀ ਤਰ੍ਹਾਂ ਦੇ ਨੇ ਉਹ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਗ੍ਰੀਨ ਜ਼ੋਨ ਦੇ ਵਿੱਚ ਇਕਨੋਮਿਕ ਐਕਟੀਵਿਟੀ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਹਾਲਾਂਕਿ ਕੱਲ੍ਹ ਪ੍ਰਧਾਨ ਮੰਤਰੀ ਨੇ ਦੇਸ਼ ਦੀ ਜਨਤਾ ਦੇ ਨਾਲ ਮੁਖਾਤਬ ਹੋਣਾ ਤਾਂ ਉਹ ਹੋਰ ਕਲੀਅਰ ਕਰਨਗੇ ਕਿ ਇਸ ਦੇ ਉੱਤੇ ਚਾਨਣ ਪਾਉਣਗੇ ਕਿ ਕੀ ਇਜਾਜ਼ਤ ਹੈ ਕੀ ਨਹੀਂ ਹੈ। ਪਰ ਇਹ ਵੀ ਦੱਸ ਦਈਏ ਕਿ ਰੈੱਡ ਜ਼ੋਨ ਦੇ ਵਿੱਚ ਸਾਈਕਲ ਰਿਕਸ਼ਾ ਤੱਕ ਦੀ ਇਜਾਜ਼ਤ ਨਹੀਂ ਹੈ, ਆਟੋ ਰਿਕਸ਼ਾ ਸਾਈਕਲ ਟੈਕਸੀ ਇਹ ਸਭ ਦੀ ਇਜਾਜ਼ਤ ਨਹੀਂ ਹੈ, ਇੰਟਰ ਡਿਸਟ੍ਰਿਕਟ ਅਤੇ ਜਿਹੜੀਆਂ ਬੱਸਾਂ ਹੈ ਉਹਦੀ ਵੀ ਇਜਾਜ਼ਤ ਪ੍ਰੋਹੀਬਿਟਡ ਹੈ, ਉਹ ਵੀ ਨਹੀਂ ਦਿੱਤੀ ਗਈ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਤੱਕ ਵੀ ਬੱਸਾਂ ਜਿਹੜੀਆਂ ਉਹ ਨਹੀਂ ਜਾ ਸਕਦੀਆਂ, ਇਸ ਗੱਲ ਦੀ ਇਜਾਜ਼ਤ ਵੀ ਨਹੀਂ ਦਿੱਤੀ ਗਈ। ਔਰ ਇਸ ਦੇ ਨਾਲ ਹੀ ਬਾਰਬਰ ਸ਼ੋਪਸ ਹੈ ਜਿਵੇਂ ਸਪਾਜ ਨੇ ਸਲੂਨ ਨੇ ਅਸੀਂ ਦੱਸਿਆ ਉਹ ਵੀ ਪ੍ਰੋਹੀਬਿਟ ਕੀਤੇ ਆ, ਉਹ ਵੀ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿਸ ਤਰ੍ਹਾਂ ਅਸੀਂ ਦੱਸਿਆ ਮੈਟਰੋ ਸੇਵਾ ਵੀ ਦੇਸ਼ ਦੇ ਵਿੱਚ ਬੰਦ ਰਹੇਗੀ, 17 ਤਰੀਕ ਤੱਕ ਲੋਕਡਾਊਨ ਨੂੰ ਹੋਰ ਵਧਾਇਆ ਗਿਆ, ਤਾਂ ਇਹ ਸਾਰਾ ਫੈਸਲੇ ਜਿਹੜੇ ਆ ਲਏ ਗਏ ਆ। ਰੈੱਡ ਜ਼ੋਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਢਿੱਲ ਵੀ ਦੇਸ਼ ਦੇ ਵਿੱਚ ਨਹੀਂ ਦਿੱਤੀ ਗਈ। ਇਸ ਖਬਰ ਦੇ ਉੱਤੇ ਲਗਾਤਾਰ ਅਸੀਂ ਤੁਹਾਨੂੰ ਅਪਡੇਟ ਦਿੱਤੇ ਆ, ਦੇਖਦੇ ਰਹੋ ਡੇਲੀ ਪੋਸਟ ਪੰਜਾਬੀ, ਮੈਂ ਅਤੇ ਮੇਰੀ ਸਹਿਯੋਗੀ ਸੁਮਨ ਜੇਤਲੀ ਨੂੰ ਦਿਓ ਇਜਾਜ਼ਤ।